बिस्मिल्लाह रहमान रहीम, अस्सलाम वालेकुम। मैं तमाम बहना भैयाओं की आज चाल उम्मीद करनी है कि ठीक ठाक हो सो, और शुक्र अलहमदुल्ला कि असी ठीक ठाक हाँ। जितने रोज तो मुस्कुराते रहो, साड़ी दुआ हमेशा थोड़े नाल हैं। अल्लाह पाक खुश रखे, बाद रखे मेरे सब बहना भाइयों, जो बीमार है अल्लाह पाक जी उन्होंने शफा दे, जिन्हें को कारोबार नहीं है अल्लाह पाक उन्होंने कारोबार दे, और अल्लाह पाक जी जिन्हें को औलाद नहीं है नेक औलाद दे, अल्लाह पाक सब ढेर सारी खुशियां दे, अल्लाह पाक सब खुश रखे। और जी माशाल्लाह सुबह सुबह का टाइम है गए, अल्लाह पाक ने याद करके आज ब्लॉग का करने है आगाज़। और जी माशाल्लाह आज मुबारक भी है, अल्लाह पाक जी अजू भी सदगे सब दिया परेशानियां दूर करे, और अल्लाह पाक जी सब खुशियां देवे, और अल्लाह पाक जी इस जुम्मे के सदके अल्लाह पाक जी सारे जुम्मा पढ़ने की तौफीक अता फरमावे, और अल्लाह पाक जी सब खुश रखे। साडियां तो ढेर सारिया दुआवां आई सब भैनां भाइयों वास्ते, और माशाल्लाह ना मैं बच्चों नूं उठा दिता है मोटर बंद कर रहा, बच्चे माशाल्लाह तैयार हो गए हैं सारे, और इब्राहिम भी तैयार होता पे है, तो बाकी जड़ा है ना मैं चाह चू बना ली है, नाश्ता करवाने है, फिर स्कूल जाएंगे, किसी ब्याह वाली वाले सुत्ता पे है, वो तो सुत्ता पे है, तो माशाल्लाह इब्राहिम तैयार होकर आ गया है, और बच्चियां भी दोवें तैयार हो गई है, तो मैं भी नाश्ता ना इन्होंने तैयार कर लेनी है, नाश्ता करके तो स्कूल चले जाऊँ। हाँ जी, तो माशाल्लाह मैं ना बच्चों नाश्ता दे दिता है, चाय भी और थोड़े जी चावल भी, रात वाले पे से इब्राहिम कहा कि मैं वो भी गर्म करके खाने है, तो अज जी उन्हें डब्बी भी नाल पवाए है कि अम्मी अज बड़ी उत्थे भुख लगती हैगी है जाके सकूल, तो इस वास्ते नाश्ता माशाल्लाह दे दिता है। और सफियान वाली वेख लो जी, और सुत्ता पे है हाले तक, वह नहीं उठाया है, तो बाकी जरा ना ये नाश्ता करते है क्योंकि इन्होंने स्कूल के सिर्फ 5 मिनट रह गए रक्षा आते। हाँ जी, तो माशाल्लाह बच्चे का रक्षा आ गया है, और चलते है बच्चे भी, अल्लाह हाफिज। माशाल्लाह बच्चों ने भेज दिता है, और जी सब तो पहला हूँ कबूतरों ने दाना पानी पाना पवेगा, क्योंकि आ वेख लो जी सुबह सुबह ही ना सारे ही थले आए हुए हैं गे, आ वेखो उपरों उतर के ना थले आखो दाने जो चुगते पे गए, दो इधर भी आए हुए हैं, बाकी आ भी क्योंकि अगे सुबह सुबह ना असलम जान लगे ना इन्होंने पानी भी दाने भी पा के जाते हैं जी, तो इस वास्ते। हाँ जी, नाश्ता कर लिया जी, उठा है तो आख लो चाह पी के ना नाश्ता करके, तो आगे फिर लम्मा पै गया है, तो कोई काम कुम करिए उठ, अज जी असं हूँ दोवें है कल, तो एक काम कुम करने है, वेख लो चाह नहीं सो पीती बिस्कट खा ले है, तो बाकी जी काम करते है बच्चे जड़े है ना, वो तो हूँ गए चले। सफियान वाली उठ के तो चला दूसरा, आप मशीन काट लियाइए, असं मशीन लिया उधर पाई और सब तो पहला मैं मैं ना काम बाद करा, तो पहला ना कबूतर पानी पा आनी है, तो दाने भी पा आनी हाँ, क्योंकि सुबह सुबह सारे तो पहला पाई दे, तो अज लेट हो गए काफ़ी, देखते फिरते हैं वो भी। ओहो पानी बिल्कुल नहीं है सी, हाँ देख जी मैं पानी भी पा दिता है,
ਪਰ ਹੁਣ ਕਬੂਤਰ ਦਾਣੇ ਤਾਂ ਕਾਫੀ ਜ਼ਿਆਦਾ ਪਏ ਹੋਏ ਹੈਗੇ ਨੇ, ਸਿਰਫ ਦਾਣੇ ਪਾਣੀ ਨਹੀਂ ਸੀ ਹੈਗਾ, ਪਾਣੀ ਪਾ ਦਿੱਤਾ ਹੈਗਾ, ਪੀ ਲੈਣਗੇ ਹੁਣ। ਆਹ ਵੇਖੋ ਕੁਛ ਇੱਧਰ ਉੱਧਰ ਫਿਰਦੇ ਪਏ ਹੈਗੇ ਨੇ ਸਾਰੇ, ਦੇਖੋ ਹੁਣ ਪਾਣੀ ਦੀ ਉਹਨਾਂ ਨੂੰ ਪਿਆਸ ਲੱਗੀ ਹੋਈ ਹੈਗੀ ਸੀ ਅਤੇ ਲੱਗੇ ਹੋਏ ਹੈਗੇ ਨੇ ਪਾਣੀ ਪੀਣ। ਹਰ ਜੀ ਮਾਸ਼ਾਅੱਲਾ ਅੱਜ ਤਾਂ ਵਾਹਵਾ ਠੰਡੀ ਹਵਾ ਵੀ ਚੱਲੀ ਹੋਈ ਹੈਗੀ ਸੁਬਹਾ ਸੁਬਹਾ। ਆਹ ਵੇਖੋ ਸਾਡੇ ਪਿੰਡ ਦੀ ਪਿਆਰੀ ਜੀ ਸੁਬਹਾ, ਉਹ ਜੀ ਛੱਤ ਨਾਲ ਖਲਾਰਾ ਵਾਹਵਾ ਪਿਆ ਹੋਇਆ ਹੈਗਾ ਹੈ, ਅਤੇ ਹੁਣ ਬੱਚੇ ਆਉਣਗੇ ਨਾ ਦੁਪਹਿਰ ਟਾਈਮ ਸਕੂਲੋਂ, ਅਤੇ ਫਿਰ ਉਹਨਾਂ ਕੋਲ ਝਾੜੂ ਵਗੈਰਾ ਮਰਾਵਾਂਗੀ ਉੱਤੋਂ। ਆਹ ਵੇਖ ਲਓ ਸਾਰੇ ਇਕੱਠੇ ਹੋ ਗਏ ਮਾਸ਼ਾਅੱਲਾ ਪਾਣੀ ਪੀਣ ਵਾਸਤੇ, ਅਤੇ ਹੁਣ ਸਾਰੇ ਪਾਣੀ ਪੀਣਗੇ ਵੀ ਆ ਗਿਆ ਆਪਣਾ ਵਗੈਰਾ ਲੈ ਕੇ ਪੀ ਲੈਣਗੇ ਆਪਣੇ। ਅਤੇ ਮੈਂ ਕਿਹਾ ਜਾਂਦੀ ਹੈਗੀ ਹਾਂ ਉਹਦੇ ਕੋਲ ਕੋਈ ਸਬਜ਼ੀ ਸੁਬਜ਼ੀ ਲਾਉਣੇ, ਕਿਉਂਕਿ ਦੁਕਾਨ ਤੋਂ ਤਾਂ ਜਾਣੀ ਨਹੀਂ ਹੈਗੀ, ਅਤੇ ਆਹ ਰਿਕਸ਼ਾ ਬਾਹਰ ਖਲੋਤਾ ਹੈਗਾ ਕਿਉਂਕਿ ਬਾਹਰ ਔਰਤਾਂ ਖਲੋਤੀਆਂ ਹੋਈਆਂ ਸਬਜ਼ੀ ਲੈਂਦੀਆਂ ਪਈਆਂ। ਮਾਸ਼ਾਅੱਲਾ ਸਬਜ਼ੀ ਮੈਂ ਲਾ ਦੀ ਹੈਗੀ ਹੈ ਪਰ ਭਾਈ ਕੋਲੋਂ ਥੋੜ੍ਹੀ ਜਿਹੀ ਲਈ, ਕਿਉਂਕਿ ਅਸੀਂ ਕਿਹੜਾ ਹੁਣ ਇੰਨੇ ਜਾਣੇ ਹੈਗੇ ਹਾਂ, ਥੋੜ੍ਹੀ ਜਿਹੀ ਸਬਜ਼ੀ ਲਾ ਲਈ ਹੈਗੀ ਆ। ਮੈਂ ਕਿਹਾ ਚਲੋ ਨਾ ਪਕਾ ਲਵਾਂਗੇ ਦੁਪਹਿਰ ਨੂੰ ਬੱਚਿਆਂ ਦੇ ਆਉਣ ਤੋਂ ਪਹਿਲਾਂ ਇਸ ਵਾਸਤੇ, ਠੀਕ ਹੈ। ਬਾਕੀ ਚਲੇ ਕੰਮ ਕੁੰਮ ਸਾਰਾ ਹੀ ਪਿਆ ਹੈਗਾ ਕਰਨ ਵਾਲਾ, ਅਤੇ ਆਹ ਸਬਜ਼ੀ ਮੈਂ ਲੈਂਦੀ ਆਲੂ ਅਤੇ ਪਿਆਜ਼ ਅਤੇ ਮਿਰਚਾਂ, ਦੁਪਹਿਰ ਨੂੰ ਕੁਛ ਚੀਜ਼ ਬਣਾ ਲਵਾਂਗੇ ਜੀ ਬੱਚਿਆਂ ਦੇ ਆਉਣ ਤੋਂ ਪਹਿਲਾਂ। ਅਤੇ ਆਹ ਵੇਖ ਲਓ ਜੀ ਸਫਿਆਨ ਵਾਲੀ ਇਕੱਲਾ ਹੈਗਾ ਅਤੇ ਉਹ ਖੇਡਦਾ ਪਿਆ ਹੈਗਾ ਹੈ ਚੀਜ਼ਾਂ ਨਾਲ, ਅਤੇ ਸਫਾਈ ਹਲੇ ਹੁਣ ਕਰਨੀ ਹੈਗੀ ਹੈ ਸਾਰੀ, ਹੋਰ ਕੱਪੜੇ ਵੀ ਕਾਫੀ ਸਾਰੇ ਹੋਏ ਪਏ ਹੁਣ ਉੱਤੇ ਰੱਖੇ ਹੋਏ ਨੇ ਸਾਰੇ, ਅਤੇ ਸਫਾਈ ਵਗੈਰਾ। ਹਾਂਜੀ ਅਤੇ ਮਾਸ਼ਾਅੱਲਾ ਮੈਂ ਨਾ ਕੱਪੜੇ ਵਗੈਰਾ ਕੱਢ ਕੇ ਰੱਖ ਲਏ ਹੈਗੇ ਨੇ ਸਾਰੇ, ਔਰ ਜੜ ਜੂੜੂ ਨਾ ਮਾਰ ਲਿਆ ਹੈਗਾ ਸਾਰਾ, ਔਰ ਕਿਚਨ ਹੀ ਸਾਫ਼ ਕਰ ਲਿਆ ਹੈਗਾ, ਉਹ ਮੈਂ ਨਾ ਮਸ਼ੀਨ ਲਿਆ ਕੇ ਲਾ ਲਈ ਹੈਗੀ ਹੈ। ਅੱਲਾ ਕਰੇ ਜੇ ਬੱਤੀ ਨਾ ਜਾਵੇ ਤਾਂ ਹੁਣੇ ਦੂਸਰਾ ਚੱਲ ਪਵੇਗੀ ਅਤੇ ਕੱਪੜੇ ਦੁੱਬ ਜਾਣਗੇ ਹੁਣੇ, ਅਤੇ ਇਸ ਵਾਸਤੇ ਮਸ਼ੀਨ ਮੈਂ ਲਾ ਲਏਗੀ। ਬਾਕੀ ਕੰਮ ਕੁੰਮ ਮਾਸ਼ਾਅੱਲਾ ਸਾਰਾ ਹੋ ਗਿਆ, ਔਰ ਪਹਿਲਾਂ ਨਾ ਮੈਂ ਚਾਦਰਾਂ ਪਾ ਕੇ ਧੋ ਲੈਂਦੀ ਹੈਗੀ, ਫਿਰ ਚਾਦਰਾਂ ਕਿਉਂਕਿ ਪੇਟੀਆਂ ਕੱਲ੍ਹ ਇਸੇ ਤਰ੍ਹਾਂ ਰੱਖੀਆਂ ਹੋਈਆਂ ਅਸੀਂ, ਫਿਰ ਛਾੜੇ ਛੂੜੇ ਫਿਰ ਪਾਵਾਂਗੀ, ਅਤੇ ਇਸ ਵਾਸਤੇ ਨਾ ਹੁਣ ਮੈਂ ਚਾਦਰਾਂ ਚੂਦਰਾਂ ਮੈਂ ਪਹਿਲਾਂ ਪਾ ਲੈਂਦੀ ਹੈਗੀ ਹਾਂ। ਅੱਜ ਸਿਰਫ ਨਾ ਮੁਸ਼ਕਿਲ ਨਜ਼ਰ ਆ ਰਹੀ ਹੈਗੀ ਉੱਪਰ ਛੱਤ 'ਤੇ ਕੱਪੜੇ ਪਾਉਣੇ, ਕਿਉਂਕਿ ਛੱਤ 'ਤੇ ਕੱਪੜੇ ਅੱਗੇ ਬੱਚੀਆਂ ਪਾ ਜਾਂਦੀਆਂ ਸੀ, ਅਤੇ ਇਸ ਵਾਸਤੇ ਨਾ ਮੈਨੂੰ ਬੜੀ ਮੁਸ਼ਕਿਲ ਨਜ਼ਰ ਆਉਣੀ ਹੈਗੀ ਹੈ। ਅਤੇ ਬਾਕੀ ਆਹ ਜਿਹੜੇ ਕੱਪੜੇ ਪਏ ਨੇ ਇਹ ਵੀ ਧੋਨੇ ਹੈਗੇ ਸਾਰੇ, ਬਾਕੀ ਕੋਈ ਦੇਖ ਨਹੀਂ ਹੈਗੇ ਚਾਦਰਾਂ ਸਿਰਾਣੇ। ਮੈਂ ਨਾ ਦੋ ਤਿੰਨ ਕੋਟ ਕੱਢ ਲਿਆ ਗਏ ਕੱਪੜਿਆਂ ਦੇ, ਹੁਣ ਮੈਂ ਨਾ ਥੋੜ੍ਹੇ ਜਿਹੇ ਕੱਪੜੇ ਰਹਿੰਦੇ ਹੈਗੇ ਹਲੇ, ਉਹ ਵੀ ਕੱਢਣੀ ਹੈਗੀ ਹੈ, ਕੱਢ ਕੇ ਅਤੇ ਫਿਰ ਨਾ ਇਕੱਠੇ ਕਰਕੇ ਨਿਤਾਰ ਲੈਂਦੀ ਹੈਗੀ ਹਾਂ, ਇਕੱਠੇ ਨਾ ਨਿਤਾਰ ਕੇ ਫਿਰ ਇਕੱਠੇ ਇੱਕੋ ਵਾਰੀ ਪਾ ਆਵਾਂਗੀ ਉੱਪਰ ਸਾਰੇ, ਕਿਉਂਕਿ ਬੱਚੇ ਤਾਂ ਹੈ ਨਹੀਂ ਅਤੇ ਉੱਪਰ ਵੀ ਅੱਜ ਆਪ ਨੂੰ ਕੱਪੜੇ ਪਾਉਣੇ ਪੈਣੇ, ਅਤੇ ਇਸ ਵਾਸਤੇ ਬਾਕੀ ਆਹ ਦੋ ਪੂਰ ਕੱਢ ਲਏ ਗਏ ਨੇ ਮੈਂ ਵਿੱਚੋਂ, ਇੱਕ ਪੂਰ ਪਾਇਆ ਹੋਇਆ ਹੈਗਾ ਉਹ ਵੀ ਕੱਢਣੀ ਹੈਗੀ। ਮੈਂ ਕਿਹਾ ਚਲੋ ਜੀ ਇਕੱਠੇ ਨਾ ਪਾ ਆਵਾਂਗੀ ਉੱਪਰ। ਬਾਕੀ ਜੀ ਦੋ ਪੂਰ ਰਹਿ ਗਏ ਨੇ ਮਾਸ਼ਾਅੱਲਾ ਜੀ, ਇੱਕ ਬੱਚਿਆਂ ਦਾ ਇੱਕ ਇਬਰਾਹਿਮ ਹੋਰਾਂ ਦਾ, ਬਸ ਦੋ ਪੂਰ ਹੈਗੇ ਨੇ, ਇਹ ਵੀ ਦੋ ਪਜਾਣਗੇ ਜਲਦੀ। ਬਾਕੀ ਛਲਣੀ ਹੈਗੀਆਂ, ਛਲ ਕੇ ਫਿਰ ਸੁਕਣੇ ਪਾ ਜਾਂਦੀ ਹਾਂ ਉੱਪਰ। ਆਹ ਵੀ ਕੱਢਣ ਵਾਲੇ ਹੋ ਗਏ, ਇਹਨਾਂ ਨੂੰ ਵੀ ਕੱਢਣੀ ਹੈਗੀਆਂ। ਅੱਜ ਵਾਸ਼ਰੂਮ ਵਗੈਰਾ ਧੋਣ ਵਾਲਾ ਹੈਗਾ, ਮੈਂ ਇੱਕੋ ਵਾਰੀ ਹੁਣ ਮਸ਼ੀਨ ਬੰਦ ਕਰਾਂਗੀ ਨਾ, ਮਸ਼ੀਨ ਵੀ ਧੋ ਲਵਾਂਗੀ, ਫਿਰ ਵਾਸ਼ਰੂਮ ਵਗੈਰਾ ਸਾਰਾ ਕੁਛ ਧੋ ਕੇ ਨਾ ਤਾਂ ਫਿਰ ਵਿਹਲੀ ਹੋ ਜਾਵਾਂਗੀ। ਅੱਲਾ ਪਾਕ ਨੂੰ ਯਾਦ ਕਰਨੇ ਹੈਗੇ, ਜੁਮਾ ਮੁਬਾਰਕ ਹੈਗਾ ਹੈਗਾ, ਅਤੇ ਬੱਚਿਆਂ ਨੂੰ ਵੀ ਨਵਾਉਣਾ ਹੈਗਾ, ਬੱਚੇ ਸਕੂਲੋਂ ਆਉਣਗੇ, ਆਉਣ ਵਾਲੇ ਹੀ ਹੈਗੇ ਆ, ਅਤੇ ਬੱਚਿਆਂ ਨੂੰ ਵੀ ਨਵਾ ਲਵਾਂਗੀ, ਅਤੇ ਅੱਲਾ ਦਾ ਨਾਂ ਲਾ ਲਵਾਂਗੇ ਜੀ ਕੁਛ, ਅਤੇ ਬੱਚਿਆਂ ਨਾਲੇ ਨਾ ਜੁਮਾ ਪੜ੍ਹਨ ਵੀ ਭੇਜਾਂਗੇ, ਕਿਉਂਕਿ ਜਿੱਥੇ ਜਾਂਦੀਆਂ ਨਾ ਮਾਰੀ ਹੋਰੀ ਟਿਊਸ਼ਨ,
ਸਪਾਰਾ ਪੜ੍ਹਨ, ਉੱਧਰ ਨਾ ਉਹ ਕਹਿੰਦੀ ਆ ਕਿ ਜੁਮਾ ਅਸੀਂ ਪੜ੍ਹਾਉਂਦੇ ਹੈਗੇ ਤਾਂ ਬੱਚਿਆਂ ਨੂੰ ਲਾਜ਼ਮੀ ਭੇਜਿਆ ਕਰੋ ਉਹਨਾਂ ਨੂੰ। ਹਾਂਜੀ ਅਤੇ ਮਾਸ਼ਾਅੱਲਾ ਕੱਪੜੇ ਮੇਰੇ ਸਾਰੇ ਧੋਪ ਗਏ ਗਏ ਔਰ ਮਾਸ਼ਾਅੱਲਾ ਬਾਲਟੀ ਔਰ ਮੈਂ ਬੱਠਲ ਫਾਰ ਕੇ ਰੱਖ ਲਿਆ ਗਿਆ ਧੋ ਕੇ ਬਿਲਕੁਲ, ਅਤੇ ਜੀ ਆ ਫਿਰ ਇੱਕ ਦੁਪੱਟਾ ਜਿਹਾ ਰਹਿ ਗਿਆ ਸੀ ਅਤੇ ਜੀ ਮਾਸ਼ਾਅੱਲਾ ਨਾ ਸਾਰੇ ਹੀ ਧੋਪ ਗਏ ਹੈਗੇ ਨੇ ਕੱਪੜੇ। ਪਾਣੀ ਕੱਢਣੇ ਹੈਗਾ ਹੁਣ ਅਤੇ ਮਸ਼ੀਨ ਧੋ ਕੇ ਅਤੇ ਹੁਣ ਕੱਪੜੇ ਮੈਂ ਅੱਲਾ ਦੀ ਆਸ 'ਤੇ ਰੱਖੀ ਬੈਠੀ ਹਾਂ, ਜੇ ਬੱਚੀਆਂ ਆ ਜਾਂਦੀਆਂ ਸਕੂਲੋਂ ਅਤੇ ਲੈ ਕੇ ਜਾਣਗੀਆਂ, ਜੇ ਨਾ ਆਈਆਂ ਲੇਟ ਹੋਈਆਂ ਅਤੇ ਫਿਰ ਮੈਂ ਇਹਨਾਂ ਨੂੰ ਆਪੇ ਹੀ ਉੱਪਰ ਲਾ ਜਾਂਦੀ ਹਾਂ ਆਸਤਾ ਆਸਤਾ ਅਤੇ ਇਹਨਾਂ ਨੂੰ ਧੋ ਲੈਂਦੀ ਉੱਪਰ ਪਾ ਜਾਂਦੀ ਸੁੱਕਣੇ। ਬਾਕੀ ਮਾਸ਼ਾਅੱਲਾ ਜੀ ਸਾਰੇ ਹੀ ਧੋਪ ਗਏ, ਚਾਦਰਾਂ ਛਾੜੇ ਛੂੜੇ ਸਭ ਧੋਪ ਗਏ ਹੈਗੇ ਹਾਂ ਅਤੇ ਅੱਲਾ ਪਾਕ ਜੀ ਖੈਰ ਕਰੇਗਾ। ਹੁਣ ਮਸ਼ੀਨ ਵਗੈਰਾ ਧੋ ਲੈਂਦੀ ਹੈਗੀਆਂ, ਵਾਸ਼ਰੂਮ ਵੀ ਧੋਣਾ ਹੈਗਾ ਮਸ਼ੀਨ ਹੀ, ਇਹ ਸਾਰੀ ਧੋ ਕੇ ਤਾਂ ਵਿਹਲੀ ਹੋ ਜਾਂਦੀ ਹਾਂ ਅਤੇ ਫਿਰ ਸੁਫਿਆਨ ਅਲੀ ਤੰਦਰ ਬੈਠਾ ਹੋਇਆ ਹੈਗਾ, ਐਲ ਸੀ ਡੀ ਵੇਂਦਾ ਪਿਆ ਹੈਗਾ ਕਾਰਟੂਨ ਅਤੇ ਬਾਕੀ ਜਿਹੜਾ ਹੈਗਾ ਨਾ ਮੈਂ ਹੁਣ ਆਸਤਾ ਆਸਤਾ ਕੱਪੜੇ ਉੱਪਰ ਸੁੱਕਣੇ ਪਾਇਆ ਨਹੀਂ, ਪਹਿਲਾਂ ਮਸ਼ੀਨ ਧੋਣੀ। ਹਾਂਜੀ ਅਤੇ ਮਾਸ਼ਾਅੱਲਾ ਮੈਂ ਮਸ਼ੀਨ ਧੋ ਲਈ ਹੈਗੀ ਹੈ ਔਰ ਮਸ਼ੀਨ ਧੋ ਕੇ ਇੱਧਰ ਰੱਖ ਦਿੱਤੀ ਹੈਗੀ ਹੈ ਔਰ ਵਾਸ਼ਰੂਮ ਵਗੈਰਾ ਇੱਧਰੋਂ ਸਾਰਾ ਕੁਛ ਬੇਸਣ ਜਿਹੜਾ ਸਾਰਾ ਇੱਧਰੋਂ ਧੋ ਲਿਆ ਹੈਗਾ ਔਰ ਜੀ ਕੱਪੜੇ ਮੈਂ ਰੱਖੇ ਹੋਏ ਹੈਗੇ ਨਾ ਬਾਲਟੀ 'ਚ ਵੀ ਅਤੇ ਬੱਠਲੇ 'ਚ ਪਾ ਕੇ, ਬਾਕੀ ਜੀ ਸਾਰੀ ਸਫਾਈ ਸਫੂਈ ਮਾਸ਼ਾਅੱਲਾ ਸਾਰੀ ਹੀ ਹੋ ਗਈ ਹੈਗੀ ਹੈ ਅਤੇ ਅੱਲਾ ਪਾਕ ਜੀ ਖੈਰ ਕਰਦਾ ਹੈਗਾ। ਹੁਣ ਆਸਤਾ ਆਸਤਾ ਨਾ ਮੈਂ ਕੱਪੜੇ ਲੈ ਕੇ ਜਾਂਦੀ ਹੈਗੀ ਉੱਪਰ, ਪਹਿਲਾਂ ਇੱਕ ਲੈ ਜਾਂਦੀ ਫਿਰ ਦੂਸਰੇ ਲੈ ਜਾਵਾਂਗੀ, ਫਿਰ ਆਸਤਾ ਆਸਤਾ ਸੁੱਕਣੇ ਪਾਇਆ ਨਹੀਂ ਕਿਉਂਕਿ ਬੱਚੇ ਹਾਲੇ ਤੱਕ ਸਕੂਲੋਂ ਨਹੀਂ ਆਏ, ਪਤਾ ਨਹੀਂ ਕਿੰਨੀ ਦੇਰ ਤੱਕ ਆਉਣਗੇ ਅਤੇ ਇਸ ਵਾਸਤੇ ਨਾ ਹੁਣ ਇਹ ਮੈਨੂੰ ਵਕਤ ਆਪ ਨਹੀਂ ਕਰਨਾ ਪੈਣਾ ਹੈਗਾ ਹੈ, ਪਹਿਲਾਂ ਆਸਤਾ ਆਸਤਾ ਰੱਖ ਕੇ ਆਉਂਦੀ ਹੈ, ਪਹਿਲਾਂ ਬਾਲਟੀ ਫਿਰ ਬੱਠਲ ਫਿਰ ਉੱਪਰ ਸੁੱਕਣੇ ਪਾਵਾਂਗੀ ਸਾਰੇ ਇਕੱਠੇ ਕਰਕੇ, ਕਿਉਂਕਿ ਹੋਰ ਬੱਚਾ ਤਾਂ ਹੈ ਕੋਈ ਨਹੀਂ ਘਰ ਜਿਹੜਾ ਦੂਆ ਉੱਥੇ ਮੈਨੂੰ ਪਾ ਕੇ ਦੇਵੇ ਮਾਸ਼ਾਅੱਲਾ ਮੈਂ ਨਾ ਅਤੇ ਜੀ ਅੱਲਾਹ ਖੈਰ ਕਰੇਗਾ ਜੀ ਇਨਸ਼ਾਅੱਲਾ, ਔਰ ਬਹੁਤ ਮੁਸ਼ਕਿਲ ਆਈ ਹੈਗੀਆਂ ਆਸਤਾ ਆਸਤਾ ਕੱਪੜੇ ਲੈ ਕੇ ਕਿਉਂਕਿ ਬਾਲਟੀ ਵੀ ਬੜੀ ਭਾਰੀ ਹੈਗੀ ਸੀ ਅਤੇ ਬੱਠਲ ਵੀ, ਪਰ ਇਹ ਆ ਵੀ ਮੈਂ ਲੈ ਕੇ ਆ ਗਈ ਆਸਤਾ ਆਸਤਾ, ਬੱਠਲ ਵੀ ਹਲੇ ਆ ਕੇ ਰੱਖ ਲਿਆ ਹੈਗਾ ਹੈ ਔਰ ਬਾਲਟੀ ਵੀ, ਫਿਰ ਆਸਤਾ ਆਸਤਾ ਹੁਣ ਪਾਉਂਦੇ ਹੈਗੇ ਸੁੱਕਣੇ ਕਿਉਂਕਿ ਉਹ ਤਾਂ ਹਵਾ ਵੂ ਹੈਗੀ ਹੈ, ਜਲਦੀ ਸੁੱਕ ਜਾਣਗੇ ਫਿਰ ਬੱਚੇ ਆਉਣਗੇ ਨਾ ਅਤੇ ਫਿਰ ਇਹ ਲਾਗ ਲਾ ਜਾਣਗੇ ਥੱਲੇ ਅਤੇ ਫਿਰ ਉੱਤੇ ਨਾ ਚਾਦਰਾਂ ਚੁਦਰਾਂ ਪਾ ਲਵਾਂਗੀ ਮੈਂ। ਮਾਸ਼ਾਅੱਲਾ ਕੱਪੜੇ ਜਿਹੜੇ ਹੈਗੇ ਨਾ ਉਹ ਮੈਂ ਸਾਰੇ ਹੀ ਸੁੱਕਣੇ ਪਾ ਲਏ ਹੈਗੇ ਨਾ, ਆਹ ਵੇਖੋ ਚਾਦਰਾਂ ਵਗੈਰਾ ਵੀ ਸਾਰੀਆਂ ਔਰ ਜੀ ਕੱਪੜੇ ਕਾਫੀ ਜ਼ਿਆਦਾ ਹੈਗੇ ਸੀ ਸਾਰੇ ਹੀ ਮਾਸ਼ਾਅੱਲਾ ਮੈਂ ਪਾ ਦਿੱਤੇ ਹੈਗੇ ਔਰ ਹੁਣ ਚੱਲਣੇ ਹੈਗੇ ਹਾਂ ਥੱਲੇ। ਮਾਸ਼ਾਅੱਲਾ ਜੀ ਕੱਪੜੇ ਪੈ ਗਏ, ਕਬੂਤਰਾਂ ਵੀ ਆਪਣੀ ਇੰਜੋਏ ਕਰਦੇ ਪਏ ਹੈਗੇ ਨਾ ਔਰ ਜੀ ਅਸੀਂ ਵੀ ਹੁਣ ਥੱਲੇ ਚੱਲਣੇ ਹੈਗੇ ਹਾਂ, ਥੱਲੇ ਜਾ ਕੇ ਬੱਚੇ ਵੀ ਸਕੂਲੋਂ ਆ ਗਏ ਹੈਗੇ ਅਤੇ ਬੱਚਿਆਂ ਨੂੰ ਰੋਟੀ ਰੋਟੀ ਪਕਾ ਕੇ ਦਿੰਦੇ ਹੈਗੇ ਹਾਂ, ਕੋਈ ਚੀਜ਼ ਬਣਾ ਕੇ ਦਿੰਦੇ ਹਾਂ ਕਿਉਂਕਿ ਉਹਨਾਂ ਨੂੰ ਭੁੱਖ ਲੱਗੀ ਹੋਈ ਹੋਣੀ ਹੈ ਅਤੇ ਇਸ ਵਾਸਤੇ ਜੀ ਬੜੇ ਮੁਸ਼ਕਲ ਹੈਗੇ ਸੀ ਅੱਜ, ਕੰਮ ਕਰਨਾ ਵੀ ਬੜਾ ਮੁਸ਼ਕਲ ਲੱਗਾ ਹੈਗਾ ਹੈ ਅਤੇ ਮਾਸ਼ਾਅੱਲਾ ਲੇਕਿਨ ਇਹਨਾਂ ਨੇ ਮੈਂ ਕੱਪੜੇ ਕੁੱਪੜੇ ਸਾਰੇ ਪਾਇਆ ਹੀ ਹੈਗੀਆਂ ਸੁੱਕਣੇ ਔਰ ਮਾਸ਼ਾਅੱਲਾ ਜੀ ਬੱਚੇ ਵੀ ਦੇਖ ਸਕਦੇ ਹੋ ਕਿ ਆ ਗਏ ਹੈਗੇ ਸਾਰੇ ਇਬਰਾਹਿਮ ਹੋਰੇ ਵੀ ਅਤੇ ਹਾਂ ਦੇਖੋ ਇਬਰਾਹਿਮ ਸੁਫਿਆਨ ਸਾਰੇ ਆ ਗਏ ਹੈਗੇ। ਹੁਣ ਮੈਨੂੰ ਵੀ ਨਾ ਭੁੱਖ ਲੱਗ ਗਈ ਹੈਗੀ ਔਰ ਮੈਂ ਵੀ ਕੋਈ ਬੰਦੋਬਸਤ ਕਰਨੇ ਹੈਗੇ ਆ ਪਕਾਉਣ ਖਾਣ ਦਾ ਜੀ, ਜਲਦੀ ਮਸਾਲਾ ਵੀ ਬਣ ਜਾਵੇਗਾ ਤੇ ਆਂਡਾ ਵੀ ਜੀ। ਮੈਂ ਨਾ ਮਿਰਚਾਂ ਟਮਾਟਰ ਪਿਆਜ਼ ਉਹ ਨਾ ਗ੍ਰੈਂਡ ਕਰਕੇ ਨਾ ਫਰਾਈ ਪੈਨ ਵਿੱਚ ਪਾ ਦਿੱਤੇ ਹੈਗੇ ਵਿੱਚ ਨਾਲੇ ਕਾਂਡਾ ਪਾ ਲਿਆ ਹੈਗਾ ਏ, ਹੁਣ ਤਾਂ ਗੁਜ਼ਾਰਾ ਬੜਾ ਸੋਹਣਾ ਹੋ ਜਾਵੇਗਾ, ਸ਼ਾਮ ਨੂੰ ਮਸਾਲਾ ਬਣਾ ਲਵਾਂਗੇ ਉਹ ਨਾਲ ਮੈਟਰ ਨੂੰ ਲਿਆ ਗਿਆ ਨਾਲ ਰੋਟੀਆਂ ਪਕਾਉਂਦੇ ਕਿਉਂਕਿ ਮਾਸ਼ਾਅੱਲਾ ਜੀ ਸੁਬਾਹ ਦੇ ਕੰਮ ਲੱਗੇ ਹੋਏ ਹੈਗੇ ਸੀ ਅਤੇ ਭੁੱਖ ਵੀ ਲੱਗ ਗਈ ਹੈਗੀ ਔਰ ਬੱਚੇ ਵੀ ਅਜਮਾ ਹੈਗਾ ਸੀ
ਜਲਦੀ ਆ ਗਏ ਹੈਗੇ ਨੇ ਸਕੂਲੋਂ ਅਤੇ ਉਹਨਾਂ ਨੂੰ ਵੀ ਬਹੁਤ ਲੱਗ ਗਈ ਹੈਗੀ ਹੈ ਇਸ ਵਾਸਤੇ, ਕਿਉਂਕਿ ਖਾਸ ਤਾਂ ਜ਼ਿਆਦਾ ਮੈਨੂੰ ਭੁੱਖ ਲੱਗੀ ਹੈਗੀ, ਕਿਉਂਕਿ ਮੈਂ ਜਿਹੜੀ ਹੈਗੀ ਨਾ ਸੁਬਾਹ ਦੇ ਕੰਮ ਨੂੰ ਲੱਗੀ ਹੋਈ ਹੈਗੀ ਸੀ, ਕੱਪੜੇ ਵਗੈਰਾ ਤੋਰਾ ਪਰਾ ਘਰ ਦਾ ਕੰਮ ਕਾਫੀ ਸਾਰਾ ਹੈਗਾ ਸੀ ਇਸ ਵਾਸਤੇ। ਅਤੇ ਮਾਸ਼ਾਅੱਲਾ ਜੀ ਵੇਖਣ ਨੂੰ ਮਰਜ਼ 'ਚ ਜਿਹੜੀ ਹੈਗੀ ਨਾ ਬੜਾ ਬੜੀ ਮਜ਼ੇਦਾਰ ਲੱਗਦੀ ਪਈ ਹੈਗੀ ਹੈ। ਅਤੇ ਮੇਰੇ ਜਿਹੜੇ ਭਾਈ ਭੈਣ ਨੂੰ ਭੁੱਖ ਲੱਗੀ ਹੋਈ ਹੈਗੀ ਹੈ ਜੀ, ਬਿਸਮਿਲਲਾ ਜੀ ਆ ਜਾਓ। ਅਤੇ ਜਲਦੀ ਜਲਦੀ ਦਾ ਖਾਣਾ ਬੰਦਾ ਇਸ ਤਰੀਕੇ ਨਾਲ ਜਲਦੀ ਬਣਾ ਲੈਂਦਾ ਹੈਗਾ ਹੈ, ਕਿਉਂਕਿ ਪਿਆਜ਼ ਅਤੇ ਬਰਾਉਨ ਹੁੰਦਿਆਂ ਸੱਕਣਾ ਅਤੇ ਵੈਸੇ ਬੜੀ ਦੇਰ ਲੱਗ ਜਾਂਦੀ ਹੈਗੀ ਹੈ। ਆਵੇ ਕੋਈ ਗ੍ਰਹਿਣ ਕੀਤਾ ਹੋਇਆ ਹੈਗਾ ਹੈ ਅਤੇ ਜ਼ਰਾ ਜਲਦੀ ਬਣ ਗਿਆ ਹੈਗਾ ਹੈ। ਅਤੇ ਜੇ ਕਿਸੇ ਭੈਣ ਭਾਈ ਨੂੰ ਜਲਦੀ ਹੋਵੇ ਨਾ ਤਾਂ ਜਲਦੀ ਜਲਦੀ ਇਸੇ ਤਰੀਕੇ ਨਾਲ ਗ੍ਰਹਿਣ ਕਰਕੇ ਨਾ ਆਂਡਾ ਪਾਓ ਅਤੇ ਜੀ ਸਾਲਾ ਤਿਆਰ ਹੁੰਦਾ ਹੈਗਾ ਹੈ, ਖਾ ਕੇ ਤਾਂ ਫਿਰ ਬੰਦਾ ਨਿਕਲਣ ਵਾਲੀ ਗੱਲ ਕਰਦਾ ਹੈਗਾ ਹੈ। ਇਸ ਵਾਸਤੇ ਮੈਂ ਵੀ ਅੱਜ ਨਾ ਜ਼ਰਾ ਜਲਦੀ ਜਲਦੀ ਨਾ ਬਣਾਈ ਹੈਗੀ ਹੈ। ਹਾਂਜੀ, ਅਤੇ ਮਾਸ਼ਾਅੱਲਾ ਬੱਚੇ ਆ ਗਏ ਨੇ ਸਕੂਲ ਔਰ ਜਲਦੀ ਜਲਦੀ ਦਾ ਜੀ ਸਾਲਣ ਵੀ ਤਿਆਰ ਹੋ ਗਿਆ ਹੈਗਾ ਔਰ ਰੋਟੀਆਂ ਵੀ ਬਣਾ ਲਈਆਂ ਹੈਗੀਆਂ ਔਰ ਜੀ ਰੋਟੀ ਖਾਂਦੇ ਹੈਗੇ ਹੁਣ, ਭੁੱਖ ਬੜੀ ਜ਼ਬਰਦਸਤ ਲੱਗੀ ਹੋਈ ਹੈਗੀ ਹੈ। ਹਾਂਜੀ, ਅਤੇ ਮਾਸ਼ਾਅੱਲਾ ਜੀ ਭੁੱਖ ਲੱਗੀ ਹੋਈ ਹੁੰਦੀ ਹੈ ਬੱਚਿਆਂ ਨੂੰ ਜਦੋਂ ਸਕੂਲੋਂ ਆਉਂਦੇ ਹੈਗੇ ਹਨ, ਅਤੇ ਇਸ ਵਾਸਤੇ ਮੈਂ ਇਹਨਾਂ ਦੇ ਆਉਂਦੇ ਤੋਂ ਪਹਿਲਾਂ ਸਾਲਣ ਸੁਲਣ ਬਣਾ ਕੇ ਰੋਟੀ ਪਕਾ ਲਈ। ਹਾਂ, ਜਲਦੀ ਛੁੱਟੀ ਹੋ ਜਾਂਦੀ ਨਾ, 12 ਵਜੇ ਛੁੱਟੀ ਹੋ ਜਾਂਦੀ, ਵੈਸੇ ਇਹਨਾਂ ਨੂੰ ਛੁੱਟੀ 2 ਵਜੇ ਆਉਂਦੀ ਹੈਗੀ ਹੈ ਅਤੇ ਅੱਜ 12 ਵਜੇ ਆ ਗਏ ਹਨ। ਇਸ ਵਾਸਤੇ ਰੋਟੀ ਪਾਣੀ ਅਸੀਂ ਖਾ ਲਿਆ ਹੈਗਾ ਔਰ ਖਾ ਕੇ ਜੀ ਸਾਡੀਆਂ ਚਾਦਰਾਂ ਵਗੈਰਾ ਸੁੱਕ ਗਈਆਂ ਹੈਗੀਆਂ ਸੀ, ਉਹ ਮਾਰੀਆ ਲਾ ਲਿਆਈ ਹੈਗੀ, ਚਲੋ ਆ ਜਾ ਅੰਦਰ ਸੁੱਕਣੇ ਪਾਈ ਇਹਨਾਂ ਨੂੰ ਪਾਈਏ ਛਾੜਿਆਂ 'ਤੇ ਪੇਟੀਆਂ 'ਤੇ ਜੀ। ਕੱਲ੍ਹ ਦੀ ਇਹਨਾਂ ਪੇਟੀਆਂ 'ਤੇ ਕੋਈ ਨਹੀਂ ਕੱਪੜੇ ਵਗੈਰਾ ਪਾਏ ਹੈਗੇ ਸੀ ਅਤੇ ਹੁਣ ਮੈਂ ਕਿਹਾ ਸੀ ਵੀ ਇਹਨਾਂ ਦੇ ਉੱਤੇ ਪਾ ਲਈਏ, ਬੱਚੇ ਵੀ ਆ ਗਏ ਨਾਲ ਚੀਜ਼ਾਂ ਚੂਜ਼ਾਂ ਮੇਰੇ ਨਾਲ ਲਵਾ ਲੈਣਗੇ, ਫਿਰ ਜੇ ਕੱਪੜੇ ਦੇਖ ਲਓ ਥੱਲੇ ਲਿਆ ਕੇ ਸੁੱਟ ਦਿੱਤੇ ਹੈਗੇ, ਸਾਰੀਆਂ ਚੀਜ਼ਾਂ ਸਾਫ਼ ਕਰਕੇ ਛਾਣ ਕੇ ਜੋੜ ਲਈਆਂ ਹੈਗੀਆਂ, ਇੱਧਰ ਵੀ ਮਸ਼ੀਨੀ ਤਾਂ ਰੱਖ ਦਿੱਤੀ ਹੈਗੀ ਹੈ ਔਰ ਪੱਖਾ ਨਾ ਵਾਇਰ ਵਾਲੇ ਪਿਆ ਹੈਗਾ ਉਹ ਵੀ ਚੁੱਕ ਲਿਆ ਕੇ ਇੱਥੇ ਰੱਖਾਂਗੇ, ਅਤੇ ਬਾਕੀ ਇਹਨਾਂ ਜਿੰਨੇ ਜੋਗੀ ਹੈਗੀ ਸੀ ਕੋਈ ਸਾਫ਼ ਹੋ ਗਿਆ ਹੈਗਾ ਹੈ ਅਤੇ ਅੱਲਾਹ ਪਾਕ ਜੀ ਖੈਰ ਕਰੇਗਾ। ਮਾਸ਼ਾਅੱਲਾ ਜੀ ਬਹੁਤ ਪਿਆਰਾ ਲੱਗਦਾ ਪਿਆ ਹੈਗਾ, ਕਿਉਂਕਿ ਸਾਫ਼ ਸੁਥਰਾ ਵੀ ਹੋ ਗਿਆ ਹੈਗਾ ਹੈ, ਪੇਂਟ ਵਗੈਰਾ ਵੀ ਔਰ ਬਰਤਨ ਵਗੈਰਾ ਵੀ ਸਾਰੇ ਜੋੜ ਹੋ ਗਏ ਨੇ, ਅਤੇ ਇਸ ਵਾਸਤੇ ਨਾ ਮਾਸ਼ਾਅੱਲਾ ਨੂੰ ਬੜਾ ਹੀ ਪਿਆਰਾ ਲੱਗਦਾ ਪਿਆ ਹੈਗਾ ਹੈ। ਅਤੇ ਬਾਕੀ ਪੇਟੀਆਂ ਰਾਹ ਹੀ ਹੈਗੀਆਂ ਮਾਂਝਣ ਵਾਲੀਆਂ ਨਹੀਂ ਮਿਲਦੀ ਜੀ ਮੇਰੇ ਕੋਲ, ਅਤੇ ਉਹ ਜਿੰਦਾ ਜਦੋਂ ਮੈਂ ਲਿਆਵਾਂਗੀ ਤਾਂ ਪਾਊਡਰ ਨੂੰ ਲਿਆ ਕੇ ਇਹਨਾਂ ਨੂੰ ਹੱਥ ਮਾਰ ਲਵਾਂਗੀ, ਬਿਲਕੁਲ ਸਾਫ਼ ਹੋ ਗਿਆ, ਇਹਨਾਂ ਵੀ ਸਾਰਾ ਕੁਛ ਮਾਸ਼ਾਅੱਲਾ ਨਾਲ ਇਕੱਠਾ ਕੁੱਠਾ ਕਰ ਲਿਆ ਔਰ ਪੱਖਾ ਵੀ ਇੱਥੇ ਆ ਜਾਵੇਗਾ ਉਹ ਵੀ ਲਿਆ। ਹਾਂਜੀ, ਅਤੇ ਮਾਸ਼ਾਅੱਲਾ ਮੈਂ ਇਹਨਾਂ ਬੂਟਿਆਂ ਨੂੰ ਪਾਣੀ ਪਾ ਦਿੱਤਾ ਹੈਗਾ ਹੈ ਔਰ ਜੀ ਹਾਂ ਦੇਖੋ ਇਹਨਾਂ ਨੂੰ ਵੀ ਅੱਜ ਮੈਂ ਨਾ ਕੁਛ ਸਾਫ਼ ਕੀਤਾ ਹੈਗਾ ਵਿੱਚੋਂ, ਸਾਫ਼ ਕਰਕੇ ਅਤੇ ਪਾਣੀ ਪਾ ਦਿੱਤਾ ਹੈ। ਇਸ ਤਰੀਕੇ ਮਾਸ਼ਾਅੱਲਾ ਨਾ ਵਾਵਾ ਉੱਪਰ ਜਲਦੀ ਜਾ ਰਹੀ ਹੈਗੀ ਹੈ, ਅਤੇ ਇਸ ਵਾਸਤੇ ਹੁਣ ਮੈਂ ਇਹਦਾ ਜ਼ਿਆਦਾ ਖਿਆਲ ਰੱਖਣੀ ਹੈਗੀ ਹੈ ਕਿ ਅੱਲਾ ਕਰੇ ਇਹ ਨਾ ਵੱਧ ਜਾਵੇ। ਹੁਣ ਮਾਸ਼ਾਅੱਲਾ ਮੈਂ ਪਾਣੀ 2 ਟਾਈਮ ਪਾਈਦਾ, ਸੁਬਾਹ ਵੀ ਸ਼ਾਮ ਵੀ, ਹੁਣ ਇਨਸ਼ਾਅੱਲਾ ਤਾਲਾ ਜਲਦੀ ਚੜ ਜਾਵੇਗੀ ਉੱਪਰ। ਅਤੇ ਅੱਲਾ ਪਾਕ ਜੀ ਖੁਸ਼ ਰੱਖੇ ਅਤੇ ਸਭ ਭੈਣਾਂ ਭਾਈਆਂ ਕੋਲ ਮੈਂ ਇਜਾਜ਼ਤ ਚਾਹੁੰਦੀ ਹੈਗੀ ਸੀ ਔਰ ਜੀ ਅੱਲਾ ਪਾਕ ਖੁਸ਼ ਰੱਖੇ ਆਬਾਦ ਰੱਖੇ ਸਾਡੇ ਸਭ ਭੈਣਾਂ ਭਾਈਆਂ ਨੂੰ ਔਰ ਜੀ ਮਾਸ਼ਾਅੱਲਾ ਕੰਮ ਹੈ ਅੱਜ ਕਾਫੀ ਕੀਤਾ ਹੈਗਾ ਸਾਰਾ ਦਿਨ, ਲੇਕਿਨ ਅੱਜ ਨਾ ਬੱਚੀਆਂ ਤੋਂ ਬਗੈਰ ਜਿਹੜਾ ਹੈਗਾ ਨਾ ਕੰਮ ਕਰਨਾ ਬਹੁਤ ਹੀ ਮੁਸ਼ਕਿਲ ਲੱਗਾ ਹੈਗਾ, ਕਿਉਂਕਿ ਜਿਹੜੀਆਂ ਬੱਚੀਆਂ ਹੈਗੀਆਂ ਸੀ ਨਾ ਉਹ ਫਿਰ ਨਾਲ ਆਸਰਾ ਕਰਵਾ ਲੈਂਦੀਆਂ ਹੈਗੀਆਂ, ਕੰਮ ਕੁ ਕਰ ਲੈਂਦੀਆਂ ਹੈਗੀਆਂ ਮੇਰੇ ਨਾਲ, ਅਤੇ ਅੱਜ ਲੇਕਿਨ ਸਾਰਾ ਇਕੱਲੀ ਨੂੰ ਕਰਨਾ ਪਿਆ ਹੈਗਾ ਅਤੇ ਬਹੁਤ ਹੀ ਜ਼ਿਆਦਾ ਮੁਸ਼ਕਿਲ ਹੋਈ ਹੈਗੀ ਹੈ। ਪਰ ਜੀ ਅੱਲਾ ਪਾਕ ਜੀ ਖੈਰ ਕਰੇ, ਕਿਉਂਕਿ ਹੋਰ ਥੋੜ੍ਹੇ ਦਿਨਾਂ ਤੱਕ ਤਾਂ ਬੱਚੀ ਦੀ ਸ਼ਾਦੀ ਕਰ ਦੇਣੀ ਹੈਗੀ, ਫਿਰ ਵੀ ਤਾਂ ਕੰਮ ਆਪ ਹੀ ਕਰਨਾ ਹੈਗਾ ਹੈ ਇਸ ਵਾਸਤੇ, ਅਤੇ ਇਹੀ ਸਗੋਂ ਬੰਦੇ ਨੂੰ ਆਦਤ ਪੈ ਜਾਵੇਗੀ ਪਹਿਲਾਂ ਹੀ, ਕਿਉਂਕਿ ਬੱਚੀ ਤੋਂ ਪਹਿਲਾਂ ਮੈਂ ਆਪ ਕੰਮ ਕਰਨ ਦੀ ਆਦਤ ਪਾਵਾਂਗੀ, ਕਿਉਂਕਿ ਫਿਰ ਪਰ ਇਹ ਮਾਰੀ ਹੋਰੀ ਹੈਗੀਆਂ ਕਰ ਲੈਂਦੀਆਂ, ਲੇਕਿਨ ਫਿਰ ਵੀ ਬੱਚਿਆਂ ਦਾ ਕੰਮ ਬੱਚਿਆਂ ਵਾਲਾ ਹੁੰਦਾ ਹੈਗਾ ਅਤੇ ਵੱਡਾ ਬੰਦਾ ਵੱਡੇ ਵਾਲਾ ਕੰਮ ਹੁੰਦਾ ਹੈਗਾ ਜੀ,
ਇਸ ਵਾਸਤੇ ਤਾਂ ਅੱਲਾ ਪਾਕ ਜੀ ਬੱਚੀਆਂ ਦੇ ਨਸੀਬ ਅੱਛੇ ਕਰੇ, ਅੱਲਾ ਪਾਕ ਜੀ ਉਹਨਾਂ ਨੂੰ ਆਪਣੇ ਘਰਾਂ ਦੇ ਸੁੱਖ ਦੇਵੇ ਜੀ। ਮੈਂ ਢੇਰ ਸਾਰੀਆਂ ਦੁਆਵਾਂ ਮੰਗਦੀ ਸਭ ਦੀਆਂ ਬੱਚੀਆਂ ਬਾਰੇ ਵੀ ਔਰ ਆਪਣੀਆਂ ਬਾਰੇ ਵੀ, ਔਰ ਅੱਲਾ ਪਾਕ ਜੀ ਖੁਸ਼ ਰੱਖੇ, ਆਬਾਦ ਰੱਖੇ ਸਾਡੇ ਸਭ ਭੈਣਾਂ ਭਾਈਆਂ ਨੂੰ। ਅੱਜ ਦੇ ਵਿਲਾਗ ਵਿੱਚ ਇਜਾਜ਼ਤ ਚਾਹੁੰਦੇ ਹੈਗੇ ਹਾਂ, ਔਰ ਸਾਡੀ ਵੀਡੀਓ ਨੂੰ ਲਾਈਕ ਕੀਤਾ ਕਰੋ, ਸਬਸਕ੍ਰਾਈਬ ਕੀਤਾ ਕਰੋ, ਵੀਡੀਓ ਸਾਡੀ ਐਂਡ ਤੱਕ ਵੇਖੀ ਕਰੋ ਜੀ। ਔਰ ਇਨਸ਼ਾਅੱਲਾ ਤਾਲਾ ਸੁਬਾਹ ਮਿਲਾਂਗੇ ਅੱਛੇ ਵਿਲਾਗ ਦੇ ਨਾਲ। ਔਰ ਜਿਹੜਾ ਹੈਗਾ ਨਾ ਸਾਨੂੰ ਕਮੈਂਟ ਕਰਨ ਦਾ ਬਹੁਤ ਸ਼ੁਕਰੀਆ ਹੈਗਾ ਸਭ ਭੈਣਾਂ ਭਾਈਆਂ ਦਾ। ਅੱਲਾ ਪਾਕ ਖੁਸ਼ ਰੱਖੇ ਸਭ ਨੂੰ, ਅੱਲਾ ਪਾਕ ਆਬਾਦ ਰੱਖੇ ਜੀ, ਅੱਲਾ ਪਾਕ ਸਭ ਦੀਆਂ ਪਰੇਸ਼ਾਨੀਆਂ ਦੂਰ ਕਰੇ। ਔਰ ਇਨਸ਼ਾਅੱਲਾ ਤਾਲਾ ਸੁਬਾਹ ਮਿਲਾਂਗੇ ਇੱਕ ਅੱਛੇ ਵਿਲਾਗ ਦੇ ਨਾਲ ਜੀ। ਅੱਲਾ ਹਾਫਿਜ਼।